वर्ल्ड आर्थराइटिस डे दे उते मेरा ये जाती फर्ज बनता कि मैं अपने जड़े साढ़े इंडियंस ने सारे उन्होंने एक नॉलेज जी है वो प्रदान करिए कि आर्थराइटिस की होंगे और किन्ने तरह का होंगे ये तो किस तरह बचाया जा सकता यदा इलाज की है। सो ये बारे आप डिटेल से गल करांगे। सो सब तो पहला आर्थराइटिस की होंगे और किन्ने तरह का होंगे। आर्थराइटिस बेसिकली जोड़ां दे विच सोज पै जाए या जोड़ां दीआं दर्दां शुरू हो जाण उहनूं आर्थराइटिस कहिंदा, इंग्लिश दा वर्ड है। और आर्थराइटिस जिहड़ा है वो दुनिया दे तकरीबन 25% लोगों नूं होंदा। सो सब तो ज़्यादा कॉमन बीमारी जिहड़ी है ना वो दुनिया दे विच आर्थराइटिस है। आर्थराइटिस जिहड़ा बेसिकली 4-5 तरह का होंदा। एक तो आर्थराइटिस जिहड़ा सब तो ज़्यादा कॉमन है वो एज दे नाल नाल ज्यों ज्यों बंदा बजुर्ग होई जांदा उहदे जिहड़े मेजर जॉइंट ने जिस तरह भार चुकन वाले जॉइंट जिस तरह अपने गोडे ने या चूले ने ये उन्होंने अटैक करता है। और एज दे नाल ही आर्थराइटिस जिहड़ा ऑस्टियो आर्थराइटिस उहनूं कहिंदे आ सब तो कॉमन वो है। उहदे च हुंदा की आ कि ज्यों ज्यों उम्र वधदी जांदी आ अपनी हड्डियां दे विच जे असीं नॉर्मली देखिए तो हड्डियां दे सिरे दे उपर कार्टिलेज हुंदी है, एक नरम कह लो कि रबड़ दी लेयर हुंदी है हड्डी दे सिरे दे उपर। सो ज्यों ज्यों उम्र वधदी जांदी है तो वह जिहड़ी रबड़ दी लेयर है ना वह घसदी जांदी है। पहला वह अद्धे गोडे दे उत्तों घसदी है जिस तरह तुसीं देख रहे हो, इधरों घस गई है इधर ठीक है। ये नॉर्मल गोडे दे विच कार्टिलेज या रबड़ जिहड़ी है जदों अपना गोडा आपां कट्ठा सीधा करते हैं तो जे अपनी रबड़ ठीक है ना तो फिर सानू दर्द नहीं हुंदी। जदों एज दे नाल आर्थराइटिस हो गया रबड़ एक पास्यों घस गई फिर वो गोडे दे अंदरले हिस्से च दर्द होनी शुरू हो जाती है। और ज्यों ज्यों एज एडवांस हो जाती है वह कार्टिलेज या रबड़ जिहड़ी है वह सारी घस जाती है। फिर आपां जदों लत कट्टी सीधी करते हैं तो अंदरों चरर चरर दीआं आवाज़ां आउंदीआं ने, किरड़ किरड़ दीआं आवाज़ां आउंदीआं ने ते मरीज़ नूं दर्द हुंदी है। और ज्यों ज्यों ये बीमारी वधदी जांदी है अपनियां लत्तां जिहड़ियां ना हौली हौली टेढ़ियां हो जांदियां। तुसीं बजुर्गां दीआं देखियां होणियां घरां दे विच कि आर्थराइटिस ज्यों ज्यों वध मरीज़ दीआं लत्तां टेढ़ियां होई जांदियां और उहदा चलना फिरना मुश्किल होई जांदा। जे आपां शुरू दे विच ध्यान देईए डॉक्टर्स कोल जा के सलाह लईए अपने शरीर नूं फिट रखिए एक्सरसाइज करिए इन्हां चीज़ों बारे मैं आउणा बाद दे विच। सो एक तो आर्थराइटिस हो गया जिहड़ा उम्र दे नाल आर्थराइटिस हुंदा सब तो ज़्यादा कॉमन। दूजा आर्थराइटिस हुंदा गंठिए करके, गंठिया जिहड़ा वो यंग एज तो शुरू हो जाता कई 15 सालों तो हो जाता 20 तो मतलब जवानी की बीमारी है उहदे च जवान उम्र च ही लोग गोडियां तो रह जाते हैं। वो गंठिया जिहड़ा ना वो अंदरों इस रबड़ नूं बिल्कुल ही खा जाता। तो इस तों इलावा जिहड़ा होर आर्थराइटिस हुंदा है वो जिस तरह यूरिक एसिड जदों लोकां दा वध जांदा उहनूं गाउटी आर्थराइटिस कहा जांदा या फिर जिहड़े प्लेयर्स ने पहलवान किस्म दे लोग जिहड़े ने जिहड़े ज़्यादा कसरत करदे ने उहनां 'च वी आर्थराइटिस हो जांदा। इस तों इलावा जे सट्टां लग जाण गोडियां दे आस पास तां वी आर्थराइटिस हो जांदा। सो बेसिकली ये कॉमन आर्थराइटिस दीआं टाइप्स हैगीआं। हुण आर्थराइटिस तो बाद मरीज नूं सिम्पटम की हुंदे, उहनूं तकलीफ की हुंदी है। सब तो कॉमन सिम्पटम हुंदा है दर्द। जदों आर्थराइटिस शुरू हुंदा उदों उहनूं मरीज़ नूं दर्द शुरू हो जांदी है। शुरू च गोडे दे अंदरले पासे दर्द होगी, हौली हौली जदों आर्थराइटिस सारे गोडे नूं घेर लैंदा फिर सारे गोडे दे आस पास दर्द शुरू हो जांदी है। और दर्द दे नाल नाल फिर जदों मरीज जिहड़ा चलना फिरना जिहड़ा ना वह हौली हौली मुश्किल होई जांदा। शुरू च इस तरह हुंदा कि मरीज़ आके कहणगे जी साढ़े गोडे च दर्द हुंदी है, उदों ज़्यादा हुंदी है जदों असीं बैठण तो बाद मतलब अद्धा घंटा बैठे या घंटा बैठे जदों उठ के तुरना शुरू करते हैं फिर दर्द हुंदी है ते जदों असीं तुरदे रहिंदे हां फिर दर्द हौली हौली घट जांदा। सो ये सब तो कॉमन सिम्पटम है। इहदे नाल नाल ज्यों ज्यों बीमारी वधी जाऊगी मरीज़ का जिहड़ा चलण फिरन का डिस्टेंस है शुरू च सपोज़ वो 4 किलोमीटर सैर करदा है तो पूरी स्पीड ते करदा है
ਜਿਉਂ ਜਿਉਂ ਆਰਥਰਾਈਟਿਸ ਨੇ ਵਧੀ ਜਾਣਾ, ਮਰੀਜ਼ ਦੀ ਸਪੀਡ ਘੱਟਦੀ ਜਾਣੀ ਹੈ ਅਤੇ ਉਹ ਚੱਲਣ ਦਾ ਡਿਸਟੈਂਸ ਵੀ ਜਿਹੜਾ ਨਾ ਉਹ ਘੱਟਦਾ ਜਾਣਾ, ਹੌਲੀ ਹੌਲੀ ਇਹ ਫਰਕ ਪਈ ਜਾਂਦਾ। ਸੋ ਇੱਕ ਤਾਂ ਮਰੀਜ਼ ਨੂੰ ਦਰਦ ਹੋ ਗਈ, ਦੂਸਰਾ ਉਹਦਾ ਚੱਲਣ ਫਿਰਨ ਦਾ ਜਿਹੜਾ ਉਹ ਹੌਲੀ ਹੌਲੀ ਡਿਸਟੈਂਸ ਘਟੀ ਜਾਂਦਾ, ਸਪੀਡ ਘਟੀ ਜਾਂਦੀ ਹੈ। ਇਸ ਤੋਂ ਇਲਾਵਾ ਹੌਲੀ ਹੌਲੀ ਗੋਡੇ ਜਿਹੜੇ ਨੇ ਉਹ ਟੇਢੇ ਹੋਣੇ ਸ਼ੁਰੂ ਹੋ ਜਾਂਦੇ, ਜਿਹਨੂੰ ਆਪਾਂ ਡਿਫੋਰਮਿਟੀ ਕਹਿ ਦਿੰਦੇ ਹਾਂ। ਸ਼ੁਰੂ 'ਚ ਲੱਤਾਂ ਸਟੇਟ ਹੁੰਦੀਆਂ ਆਪਣੀਆਂ, ਹੌਲੀ ਹੌਲੀ ਜਿਉਂ ਜਿਉਂ ਬਿਮਾਰੀ ਵੱਧਦੀ ਜਾਂਦੀ ਹੈ ਤਾਂ ਲੱਤਾਂ ਆਪਣੀਆਂ ਟੇਢੀਆਂ ਹੋਈ ਜਾਂਦੀਆਂ। ਸੋ ਜਿਉਂ ਜਿਉਂ ਗੋਡੇ ਆਪਣੇ ਟੇਢੇ ਹੋਣੇ ਆ, ਆਪਾਂ ਨੂੰ ਤੁਰਨ ਵਾਸਤੇ ਜ਼ਿਆਦਾ ਐਫਰਟ ਲਾਉਣੀ ਪੈਣੀ ਹੈ। ਜਦੋਂ ਆਪਾਂ ਜ਼ਿਆਦਾ ਐਫਰਟ ਲਾਉਂਦੇ ਹਾਂ ਤੁਰਨ ਵਾਸਤੇ ਤਾਂ ਫਿਰ ਸਾਡੀ ਰੀੜ੍ਹ ਦੀ ਹੱਡੀ 'ਤੇ ਅਸਰ ਹੁੰਦਾ, ਔਰ ਫਿਰ ਹੌਲੀ ਹੌਲੀ ਰੀੜ੍ਹ ਦੀ ਹੱਡੀ ਵੀ ਜਿਹੜੀ ਆ ਉਹ ਵੀ ਦੁਖਣ ਲੱਗ ਜਾਂਦੀ ਹੈ, ਉਹ ਵੀ ਖਰਾਬ ਹੋ ਜਾਂਦੀ ਹੈ। ਸੋ ਬੇਸਿਕਲੀ ਇਹ ਸਿੰਪਟਮ ਨੇ। ਫਿਰ ਕਈ ਮਰੀਜ਼ ਜਦੋਂ ਬਹੁਤ ਐਡਵਾਂਸਡ ਆਰਥਰਾਈਟਿਸ 'ਚ ਚਲੇ ਜਾਂਦੇ ਆ, ਫਿਰ ਉਹਨਾਂ ਦੇ ਸਟ੍ਰੈਸ ਫ੍ਰੈਕਚਰ, ਉਹਨਾਂ ਦੀ ਜਿਹੜੀ ਲੱਤ ਦੀ ਹੱਡੀ ਹੈ ਨਾ ਉਹ ਹੌਲੀ ਹੌਲੀ ਆਪੇ ਕਰੈਕ ਹੋਣੀ ਸ਼ੁਰੂ ਹੋ ਜਾਂਦੀ। ਸੋ ਉਹਦੇ ਨਾਲ ਲਾਈਫ ਜਿਹੜੀ ਹੈ ਨਾ ਉਹ ਲਾਈਫ ਸਟਾਈਲ ਬਹੁਤ ਖਰਾਬ ਹੋ ਜਾਂਦਾ ਲੋਕਾਂ ਦਾ। ਓਪਰੇਸ਼ਨ ਕਰਾਉਣ ਤੋਂ ਹਰ ਇਨਸਾਨ ਡਰਦਾ, ਉਹਦਾ ਮੇਨ ਕਾਰਨ ਹਿੰਦੁਸਤਾਨ 'ਚ ਜਿਹੜਾ ਨਾ ਉਹ ਇਹ ਹੈਗਾ ਕਿ ਇੱਕ ਤਾਂ ਫਾਈਨੈਂਸ਼ੀਅਲ ਸਟੇਟਸ, ਦੂਸਰਾ ਜਿਹੜੇ ਗੋਡਿਆਂ ਦੇ ਜੋੜ ਬਦਲਣ ਦੀ ਜਿਹੜੀ ਰੈਪੂਟੇਸ਼ਨ ਬਣੀ ਹੋਈ ਸੀ ਪਹਿਲਾਂ, ਉਹ ਲੋਕਾਂ ਦੇ ਮਨਾਂ ਦੇ ਵਿੱਚ ਧਾਰਨਾ ਇਹ ਸੀ ਕਿ ਗੋਡਿਆਂ ਦੇ ਜੋੜ ਬਦਲਣ ਤੋਂ ਬਾਅਦ ਅਸੀਂ ਚੱਲ ਨਹੀਂ ਪਾਵਾਂਗੇ, ਜਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੋਡਿਆਂ ਦੇ ਜੋੜ ਬਦਲਣ ਤੋਂ ਬਾਅਦ ਹੋਰ ਖਰਾਬ ਹੋ ਜਾਂਦੇ ਆ। ਕੁਛ ਹੱਦ ਤੱਕ ਇਹ ਧਾਰਨਾ ਠੀਕ ਵੀ ਸੀ, ਕਿਉਂਕਿ ਜਿਹੜੀ ਪੁਰਾਣੀ ਟੈਕਨੋਲੋਜੀ ਸੀ ਗੋਡੇ ਬਦਲਣ ਦੀ, ਉਹਦੇ ਵਿੱਚ ਫੇਲਰ ਰੇਟ ਬਹੁਤ ਜ਼ਿਆਦਾ ਸੀ, 25% ਦੇ ਆਸ ਪਾਸ ਲੋਕਾਂ ਦੇ ਗੋਡੇ ਬਦਲਣ ਤੋਂ ਬਾਅਦ ਵੀ ਕੰਮ ਨਹੀਂ ਸੀ ਕਰਦੇ। ਸੋ ਲੋਕਾਂ ਨੂੰ ਬਹੁਤਾ ਦੋਸ਼ ਨਹੀਂ ਦੇ ਸਕਦੇ, ਟੈਕਨੋਲੋਜੀ ਦਾ ਦੋਸ਼ ਸੀ, ਪਰ ਅਜੇ ਵੀ ਬਹੁਤ ਸਾਰੇ ਹਸਪਤਾਲ, ਬਹੁਤ ਸਾਰੇ ਡਾਕਟਰਸ ਉਹੀ ਟੈਕਨੋਲੋਜੀ ਨਾਲ ਕੰਮ ਕਰੀ ਜਾਂਦੇ, ਉਹਦੇ ਨਾਲ 100 ਚੋਂ 80 ਠੀਕ ਹੋ ਜਾਂਦੇ, 20 ਖਰਾਬ ਹੋ ਜਾਂਦੇ। ਬਟ ਜਿਉਂ ਜਿਉਂ ਟੈਕਨੋਲੋਜੀ ਚੇਂਜ ਹੋਈ, ਰੋਬੋਟਿਕਸ ਆ ਗਈ, ਨੈਵੀਗੇਸ਼ਨ ਆ ਗਈ, ਆਰਟੀਫਿਸ਼ਲ ਇੰਟੈਲੀਜੈਂਸ ਆ ਗਈ, ਇਹਦੇ ਨਾਲ ਜਿਹੜੇ ਜੋੜ ਬਦਲਣ ਦੇ ਜਿਹੜੇ ਓਪਰੇਸ਼ਨ ਨੇ ਗੋਡਿਆਂ ਦੇ ਉਹ ਬਹੁਤ ਕਾਮਯਾਬ ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਗਏ, ਫੇਲਿਅਰ ਰੇਟ ਜਿਹੜਾ ਉਹ ਬਹੁਤ ਘੱਟ ਗਿਆ। ਦੇਖੋ ਨੈਵੀਗੇਸ਼ਨ ਦੇ ਵਿੱਚ ਇਹ ਹੁੰਦਾ ਕਿ ਜਦੋਂ ਓਪਰੇਸ਼ਨ ਕਰੀਦਾ ਉਦੋਂ ਹੱਡੀਆਂ ਨੂੰ ਟੱਚ ਕਰਕੇ ਅਤੇ ਨੈਵੀਗੇਸ਼ਨ ਇੱਕ ਸਕਰੀਨ 'ਤੇ ਸਾਰੀਆਂ ਤੁਹਾਨੂੰ ਰੀਡਿੰਗ ਦੇ ਦਿੰਦਾ, ਫਿਰ ਉਹ ਰੀਡਿੰਗ ਦੇ ਹਿਸਾਬ ਨਾਲ ਹੀ ਅਸੀਂ ਗੋਡੇ ਨੂੰ ਬਦਲਦੇ ਹਾਂ। ਰੋਬੋਟਿਕਸ ਜਿਹੜਾ ਨਾ ਉਹ ਨੈਵੀਗੇਸ਼ਨ ਤੋਂ ਇੱਕ ਕਦਮ ਅੱਗੇ ਚਲੇ ਗਿਆ ਕਿ ਪਹਿਲਾਂ ਉਹੀ ਉਸੇ ਤਰ੍ਹਾਂ ਗੋਡੇ ਨੂੰ ਖੋਲ੍ਹ ਕੇ ਹੱਡੀਆਂ ਨੂੰ ਟੱਚ ਕਰੀਦਾ ਅਤੇ ਇੱਕ 3D ਮਾਡਲ ਜਿਹੜਾ ਉਹ ਸਕਰੀਨ 'ਤੇ ਬਣ ਜਾਂਦਾ, ਰੋਬੋਟ ਦੀ ਸਕਰੀਨ 'ਤੇ। ਫਿਰ ਉਹ ਸਕਰੀਨ 'ਤੇ ਪਲੈਨਿੰਗ ਕਰੀਦੀ, ਜੋ ਐਕਚੁਅਲ ਓਪਰੇਸ਼ਨ ਅਸੀਂ ਮਰੀਜ਼ ਦੇ ਉੱਤੇ ਕਰਨਾ ਨਾ ਉਹਦੀ ਪਲੈਨਿੰਗ ਪਹਿਲਾਂ ਹੀ ਸਕਰੀਨ ਦੇ ਉੱਤੇ ਕਰ ਲਈਦੀ। ਫਿਰ ਜਦੋਂ ਸਾਨੂੰ ਲੱਗੇ ਕਿ ਪਲੈਨਿੰਗ ਪ੍ਰੋਪਰ ਹੋ ਗਈ, ਫਿਰ ਰੋਬੋਟ ਦਾ ਜਿਹੜਾ ਹੱਥ ਹੈ ਉਹ ਸਰਜਨ ਦੇ ਹੱਥ 'ਚ ਹੁੰਦਾ, ਉਹ ਆਪਣੇ ਆਪ ਨਹੀਂ ਚੱਲ ਸਕਦਾ। ਫਿਰ ਜੋ ਪਲੈਨਿੰਗ ਸਕਰੀਨ 'ਤੇ ਹੋਈ ਉਹ ਵੀ ਪਲੈਨਿੰਗ ਅਸੀਂ ਮਰੀਜ਼ ਦੇ ਗੋਡੇ 'ਤੇ ਇੰਪਲੀਮੈਂਟ ਕਰ ਦੇਣੀ। ਮਤਲਬ ਇਹ ਹੋਇਆ ਕਿ ਅਸੀਂ ਓਪਰੇਸ਼ਨ ਕਰਨ ਤੋਂ ਪਹਿਲਾਂ ਹੀ ਇੱਕ ਓਪਰੇਸ਼ਨ ਸਕਰੀਨ 'ਤੇ ਕਰ ਲਿਆ, ਉਹਨੂੰ ਕਾਪੀ ਪੇਸਟ ਮਰੀਜ਼ ਦੇ ਗੋਡੇ 'ਤੇ ਕਰਤਾ। ਸੋ ਉਹਦੇ ਨਾਲ ਕਦੇ ਵੀ ਓਪਰੇਸ਼ਨ ਦੇ ਦੌਰਾਨ ਗਲਤੀ ਹੋਣ ਦੀ ਗੁੰਜਾਇਸ਼ ਨਹੀਂ ਪਹੁੰਚਦੀ। ਜਿਹੜਾ ਆਰਥਰਾਈਟਿਸ ਹੈ ਨਾ ਉਹ ਆਪਣੀ ਬੋਡੀ ਦੇ ਸਾਰੇ ਜੋੜਾਂ ਨੂੰ ਪ੍ਰਭਾਵਿਤ ਕਰਦਾ, ਖਾਸ ਕਰਕੇ ਹਿਪ ਜੁਆਇੰਟਸ, ਨੀ ਜੁਆਇੰਟਸ, ਹੱਥਾਂ ਦੇ ਜੋੜ ਜਿਹੜੇ ਨੇ ਉਹ ਗੰਠੀਏ ਦੇ ਵਿੱਚ ਕਾਫੀ ਇਨਵੋਲਵ ਹੋ ਜਾਂਦੇ, ਸੋਜਾਂ ਪੈ ਜਾਂਦੀਆਂ। ਇਸੇ ਤਰ੍ਹਾਂ ਪੈਰਾਂ ਦੇ ਜੋੜ ਵੀ ਜਿਹੜੇ ਨੇ ਉਹ ਗੰਠੀਏ ਦੇ ਵਿੱਚ ਖਰਾਬ ਹੋ ਜਾਂਦੇ ਆ। ਰੀੜ੍ਹ ਦੀ ਹੱਡੀ ਦੇ ਜਿੰਨੇ ਜੁਆਇੰਟਸ ਹੈ ਉਹ ਆਸਟੀਓਆਰਥਰਾਈਟਿਸ ਦੇ ਵਿੱਚ ਇਨਵੋਲਵ ਹੋ ਸਕਦੇ ਆ। ਸੋ ਕੋਈ ਵੀ ਜੁਆਇੰਟ ਐਸਾ ਨਹੀਂ ਹੈ ਜਿਹੜਾ ਬਚੇ, ਬਟ ਤੰਗ ਜਿਹੜਾ ਮਰੀਜ਼ ਨੂੰ ਉਹੀ ਕਰਦੇ ਨੇ ਜਿਹੜੇ ਆਪਣੇ ਵੇਟ ਬੀਰਿੰਗ ਜੁਆਇੰਟਸ ਨੇ, ਕਿਉਂਕਿ ਭਾਰ ਲੈਣ ਵਾਲੇ ਜੁਆਇੰਟਸ ਨੇ ਜ਼ਿਆਦਾ ਪੇਨ ਕਰਨਾ। ਇਲਾਜ ਦੇ ਵਿੱਚ ਦੋ ਗੱਲਾਂ ਨੇ ਕਿ ਪ੍ਰੀਵੈਂਸ਼ਨ, ਜਿਹੜੀ ਤੁਸੀਂ ਕਿਹਾ ਕਿ ਬਚਣਾ ਕਿਸ ਤਰ੍ਹਾਂ, ਅਤੇ ਬਾਕੀ ਉਸ ਤੋਂ ਬਾਅਦ ਟ੍ਰੀਟਮੈਂਟ ਕੀ ਕਰਨੀ ਹੈ। ਬਚਣ ਵਾਸਤੇ ਇਹ ਹੈਗਾ ਕਿ ਜੇ ਤੁਸੀਂ ਸੋਚੋ ਕਿ ਮੈਂ ਧਰਤੀ 'ਤੇ ਆ ਗਿਆ ਇਨਸਾਨ ਬਣ ਕੇ ਅਤੇ ਮੈਂ ਬਿਮਾਰੀਆਂ ਤੋਂ ਬਿਲਕੁਲ ਬਚ ਜਾਵਾਂ, ਉਹ ਝੂਠ ਹੁੰਦਾ। ਬਟ ਜੇ ਅਸੀਂ ਬਹੁਤ ਧਿਆਨ ਦੇ ਨਾਲ ਆਪਣੀ ਲਾਈਫ ਗੁਜ਼ਾਰੀਏ, ਆਪਣੀ ਸਿਹਤ ਮੇਨਟੇਨ ਰੱਖੀਏ, ਫਿਰ ਕਾਫੀ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਅੱਜ ਆਪਾਂ ਆਰਥਰਾਈਟਿਸ ਦੀ ਗੱਲ ਕਰਾਂਗੇ ਵੀ ਇਹਦੇ ਤੋਂ ਕਿਸ ਤਰ੍ਹਾਂ ਬਚਣਾ, ਐਂਡ ਮੋਸਟ ਕਾਮਨ ਜਿਹੜਾ ਆਸਟੀਓਆਰਥਰਾਈਟਿਸ ਹੈ ਉਹਦੇ ਤੋਂ ਕਿੱਦਾਂ ਬਚਣਾ। ਗੰਠੀਏ ਤੋਂ ਤੁਸੀਂ ਬਚ ਨਹੀਂ ਸਕਦੇ, ਗੰਠੀਆ ਰੱਬ ਨੇ ਜਦੋਂ ਤੁਹਾਨੂੰ ਲਾਉਣਾ ਉਹਨੇ ਲਾ ਹੀ ਦੇਣਾ, ਫਿਰ ਉਹਦਾ ਇਲਾਜ ਦਵਾਈਆਂ ਨਾਲ, ਐਕਸਰਸਾਈਜ਼ ਨਾਲ, ਬੜੇ ਇਲਾਜ ਹੁੰਦੇ ਉਹ ਕਰਨੇ ਪੈਂਦੇ। ਆਸਟੀਓਆਰਥਰਾਈਟਿਸ ਜਿਹੜਾ
ਉਹਦੇ ਤੋਂ ਬਚਣ ਦੇ ਕੁਛ ਤਰੀਕੇ ਹੈਗੇ ਆ। ਸਭ ਤੋਂ ਜ਼ਰੂਰੀ ਤਰੀਕਾ ਇਹ ਕਿ ਤੁਸੀਂ ਆਪਣੀ ਸਿਹਤ ਮੇਨਟੇਨ ਰੱਖੋ, ਆਪਣੀ ਡਾਈਟ ਬੈਲੈਂਸ ਖਾਓ, ਓਵਰਵੇਟ ਨਾ ਹੋਵੋ, ਕਦੇ ਵੀ ਮੋਟਾਪਾ ਨਾ ਆਉਣ ਦਿਓ। ਸੋ ਦੈਟ ਇਜ਼ ਦਾ ਮੋਸਟ ਇੰਪੋਰਟੈਂਟ। ਦੂਜਾ, ਚੌਂਕੜੀ ਘੱਟ ਮਾਰਨੀ ਚਾਹੀਦੀ ਹੈ, ਪੈਰਾਂ ਭਾਰ ਨਹੀਂ ਬੈਠਣਾ ਚਾਹੀਦਾ। ਔਰ ਤੀਸਰਾ, ਆਪਣੇ ਜਿਹੜੇ ਲੱਤਾਂ ਦੇ ਮਸਲਸ ਹੈ ਉਹਨਾਂ ਨੂੰ ਐਕਸਰਸਾਈਜ਼ ਕਰਕੇ ਸਟਰੋਂਗ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਦੇ ਨਾਲ ਜੇ ਤੁਹਾਡੇ ਮਸਲ ਸਟਰੋਂਗ ਰਹਿਣ, ਤੁਸੀਂ ਰੈਗੂਲਰ ਸੈਰ ਕਰਦੇ ਰਹੋ, ਅਤੇ ਆਰਥਰਾਈਟਿਸ ਦਾ ਇਲਾਜ ਬਹੁਤ ਲੰਬੇ ਸਮੇਂ ਤੱਕ ਬਿਨਾਂ ਦਵਾਈਆਂ ਤੋਂ, ਬਿਨਾਂ ਆਪਰੇਸ਼ਨ ਤੋਂ ਹੋ ਸਕਦਾ। ਜੇ ਆਪਣੇ ਬੋਡੀ ਦਾ ਅਸੀਂ ਐਕਸਰਸਾਈਜ਼ ਨਾਲ ਧਿਆਨ ਰੱਖਾਂਗੇ, ਡਾਈਟ ਪ੍ਰੋਪਰ ਲਵਾਂਗੇ, ਵੇਟ ਕੰਟਰੋਲ 'ਚ ਰੱਖਾਂਗੇ, ਤਾਂ ਬੜੀ ਦੇਰ ਆਰਥਰਾਈਟਿਸ ਤੋਂ ਬਚਿਆ ਜਾ ਸਕਦਾ। ਦੇਖੋ, ਹੁਣ ਆਪਾਂ ਇਲਾਜ ਬਾਰੇ ਗੱਲ ਕਰਦੇ ਹਾਂ, ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰੀਏ ਵੀ ਆਰਥਰਾਈਟਿਸ ਤੁਹਾਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾ ਸਕਦਾ। ਆਰਥਰਾਈਟਿਸ ਦਾ ਜੇ ਤੁਸੀਂ ਪ੍ਰੋਪਰ ਇਲਾਜ ਨਹੀਂ ਕਰਦੇ, ਸਮੇਂ ਸਿਰ ਓਪਰੇਸ਼ਨ ਨਹੀਂ ਕਰਵਾਉਂਦੇ, ਤਾਂ ਤੁਹਾਡੀ ਲਾਈਫ ਜਿਹੜੀ ਹੈ ਨਾ, ਉਹ 5 ਤੋਂ 7 ਸਾਲ ਪਹਿਲਾਂ ਹੀ ਖਤਮ ਹੋ ਜਾਣੀ ਹੈ। ਲਾਈਫ ਦਾ ਮਤਲਬ ਹੈ ਮੂਵਮੈਂਟ। ਜਦੋਂ ਤੱਕ ਆਪਾਂ ਚੱਲਦੇ ਰਹਿੰਦੇ ਹਾਂ, ਤੁਰਦੇ ਫਿਰਦੇ ਰਹਿੰਦੇ ਹਾਂ, ਮੋਬਾਈਲ ਰਹਿੰਦੇ ਹਾਂ, ਉਦੋਂ ਤੱਕ ਆਪਣੀ ਬੋਡੀ ਦੇ ਸਾਰੇ ਸਿਸਟਮ, ਹਾਰਟ ਹੋ ਗਏ, ਕਿਡਨੀਜ਼ ਹੋ ਗਈਆਂ, ਇਹ ਪ੍ਰੋਪਰ ਕੰਮ ਕਰਦੇ ਰਹਿੰਦੇ। ਪਰ ਜਦੋਂ ਆਰਥਰਾਈਟਿਸ ਹੋ ਗਿਆ, ਤੁਹਾਡਾ ਤੁਰਨ ਫਿਰਨ ਦੀ ਸ਼ਕਤੀ ਘੱਟ ਗਈ, ਉਹਦਾ ਅਸਰ ਇਕੱਲੇ ਤੁਹਾਡੇ ਗੋਡਿਆਂ 'ਤੇ ਨਹੀਂ ਪੈਣਾ, ਉਹ ਤੁਹਾਡੇ ਹਾਰਟ 'ਤੇ ਵੀ ਪੈਣਾ, ਤੁਹਾਡੇ ਬੋਡੀ ਦੇ ਸਾਰੇ ਸਿਸਟਮਸ 'ਤੇ ਪੈਣਾ। ਸੋ ਤੁਹਾਡਾ ਲਾਈਫ ਸਟਾਈਲ ਜਦੋਂ ਚੇਂਜ ਹੋ ਗਿਆ, ਤੁਸੀਂ ਬੈੱਡ ਰਿਡਨ ਹੋ ਗਏ ਜਾਂ ਘੱਟ ਚੱਲਣਾ ਸ਼ੁਰੂ ਹੋ ਗਏ, ਉਸੇ ਵੇਲੇ ਉਸ ਬਿਮਾਰੀ ਨੇ ਤੁਹਾਡੇ ਹਾਰਟ ਨੂੰ ਫੜ ਲੈਣਾ, ਤੁਹਾਨੂੰ ਹਾਰਟ ਅਟੈਕ ਦੇ ਚਾਂਸਿਸ ਜ਼ਿਆਦਾ ਹੋ ਜਾਣੇ ਔਰ ਤੁਹਾਡੇ ਡੈਥ ਦੇ ਚਾਂਸਿਸ ਜ਼ਿਆਦਾ ਹੋ ਜਾਣੇ। ਸੋ ਆਰਥਰਾਈਟਿਸ ਨੂੰ ਕਦੀ ਇਗਨੋਰ ਨਹੀਂ ਕਰਨਾ ਵੀ ਇਹਦਾ ਇਲਾਜ ਫੇਰ ਕਰਾ ਲਾਂਗੇ, ਨੈਵਰ ਡੂ ਦੈਟ। ਜਦੋਂ ਬਾਹਰਲੇ ਕੰਟਰੀ 'ਚ ਜਾਈਦਾ ਨਾ, ਉੱਥੇ 55-60 ਸਾਲ 'ਤੇ ਲੋਕ, ਕਈ ਵਾਰੀ 50 ਸਾਲ 'ਤੇ ਵੀ ਲੋਕ, ਜਦੋਂ ਉਹਨਾਂ ਨੂੰ ਸ਼ੁਰੂ ਹੁੰਦੀ ਹੈ ਨਾ ਬਿਮਾਰੀ, ਉਹ ਇਲਾਜ ਸ਼ੁਰੂ ਕਰ ਦਿੰਦੇ। ਜਦੋਂ ਦਵਾਈਆਂ ਨਾਲ ਜਾਂ ਟੀਕਿਆਂ ਨਾਲ ਨਹੀਂ ਆਰਾਮ ਆਉਂਦਾ, ਉਹ ਆਪਣਾ ਓਪਰੇਸ਼ਨ ਕਰਾ ਲੈਂਦੇ। ਹਿੰਦੁਸਤਾਨ 'ਚ ਕੀ ਹੁੰਦਾ ਕਿ ਲੋਕ ਰਗੜਦੇ ਰਹਿੰਦੇ ਆ, ਮੰਜੇ 'ਤੇ ਪਏ ਰਹਿੰਦੇ, ਅਖੀਰ 'ਤੇ ਜਾ ਕੇ ਜਦੋਂ ਬਹੁਤੀ ਹਾਏ ਤੋਬਾ ਮਚਾਉਂਦੇ ਆ, ਤਾਂ ਫਿਰ ਲੋਕ ਆਪਣਾ ਓਪਰੇਸ਼ਨ ਕਰਾਉਂਦੇ। ਹਿੰਦੁਸਤਾਨ ਦੁਨੀਆ ਦਾ ਸਭ ਤੋਂ ਸਸਤਾ ਕੰਟਰੀ ਹੈ ਇਲਾਜ ਕਰਾਉਣ ਵਾਸਤੇ ਵੀ, ਔਰ ਸਭ ਤੋਂ ਵਧੀਆ ਕੰਟਰੀ ਹੈ ਇਲਾਜ ਕਰਾਉਣ ਵਾਸਤੇ ਵੀ। ਇੱਥੋਂ ਦੇ ਡਾਕਟਰਸ ਬਹੁਤ ਐਕਸਪੀਰੀਅੰਸਡ ਨੇ। ਉਹਦਾ ਕਾਰਨ ਇਹ ਹੈ ਕਿ ਇੱਥੇ ਮਰੀਜ਼ਾਂ ਦਾ ਨੰਬਰ ਹੀ ਇੰਨਾ ਜ਼ਿਆਦਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਹੋ ਜਾਂਦਾ। ਕੋਸਟ ਐਨਾਲਿਸਿਸ ਦੀ ਜੇ ਗੱਲ ਕਰੀਏ, ਜਿਹੜਾ ਓਪਰੇਸ਼ਨ ਅਮੈਰੀਕਾ ਦੇ ਵਿੱਚ ਅੱਜ ਰੋਬੋਟਿਕ ਸਰਜਰੀ ਗੋਡੇ ਇੱਕ ਦੀ ਕਰਾਉਣੀ ਹੋਵੇ ਤਾਂ 60 ਲੱਖ ਰੁਪਏ 'ਚ ਹੁੰਦੀ ਹੈ। ਉਹ ਸਰਜਰੀ ਜੇ ਯੂਰਪ 'ਚ ਕਰਾਉਣੀ ਹੋਵੇ ਤਾਂ 40 ਕੁ ਲੱਖ ਦੀ ਹੁੰਦੀ ਹੈ। ਜੇ ਹਿੰਦੁਸਤਾਨ 'ਚ ਕਰਾਉਣੀ ਹੋਵੇ ਤਾਂ ਉਹ 2-2.5 ਲੱਖ ਦੀ ਹੁੰਦੀ ਹੈ। ਹੁਣ ਮੈਨੂੰ ਤੁਸੀਂ ਦੱਸ ਦਿਓ ਵੀ ਕਿਹੜੇ ਪਾਸਿਓਂ ਹਿੰਦੁਸਤਾਨ ਮਹਿੰਗਾ ਹੈ। ਉੱਥੇ ਸਾਰੇ ਲੋਕ, ਉੱਥੇ 96% ਲੋਕ ਜਿਹੜੇ ਨੇ ਉਹਨਾਂ ਦੀ ਹੈਲਥ ਇੰਸ਼ੋਰੈਂਸ ਹੋਈ ਹੁੰਦੀ ਹੈ। ਹਿੰਦੁਸਤਾਨ ਦੇ ਵਿੱਚ ਸਿਰਫ 13-14% ਲੋਕਾਂ ਦੀ ਹੈਲਥ ਇੰਸ਼ੋਰੈਂਸ ਹੈ। ਅਤੇ ਜਦੋਂ ਪੱਲਿਓਂ ਪੈਸਾ ਖਰਚਣਾ ਹੋਵੇ, ਉਦੋਂ ਫਿਰ ਆਪਾਂ ਨੂੰ ਸਾਰਿਆਂ ਨੂੰ ਤਕਲੀਫ ਤਾਂ ਹੁੰਦੀ ਹੈ, ਖਾਸ ਕਰਕੇ ਜਦੋਂ ਸਿਹਤ 'ਤੇ ਖਰਚਣਾ ਹੋਵੇ। ਚਲੋ, ਉਹ ਡਿਫਰੈਂਟ ਟੋਪਿਕ ਹੈ। ਬਟ ਇੰਸ਼ੋਰੈਂਸ ਹੋਈ ਹੋਵੇ ਅਤੇ ਕਿਸੇ ਮਰੀਜ਼ ਨੂੰ ਕਹੋ ਜੀ ਤੁਹਾਡਾ ਓਪਰੇਸ਼ਨ ਹੋਣਾ, ਉਹ ਬੜੀ ਆਸਾਨੀ ਦੇ ਨਾਲ ਆਪਣਾ ਓਪਰੇਸ਼ਨ ਕਰਾ ਲੈਂਦੇ ਆ। ਜਿਨ੍ਹਾਂ ਦੀ ਨਹੀਂ ਹੋਈ ਹੁੰਦੀ, ਉਹ ਫਿਰ ਥੋੜ੍ਹਾ ਜਿਹਾ ਗੁਰੇਜ਼ ਕੱਢਦੇ ਆ। ਜਦੋਂ ਗੋਡਿਆਂ ਦੇ ਓਪਰੇਸ਼ਨ ਮੈਨੂੰ ਯਾਦ ਆ ਨਵੇਂ ਨਵੇਂ ਸ਼ੁਰੂ ਹੋਏ ਸੀ ਨਾ, ਅਤੇ ਉਦੋਂ ਮਰੀਜ਼ ਮਹੀਨਾ ਮਹੀਨਾ ਹਸਪਤਾਲਾਂ 'ਚ ਰਹਿੰਦੇ ਹੁੰਦੇ ਸੀ। ਹੁਣ ਅੱਜ ਦੀ ਹਾਲਤ ਇਹ ਹੈ ਕਿ ਜੋ ਅੰਮ੍ਰਿਤਸਰ ਦਾ ਸੀਨ ਹੈ, ਮੈਂ ਆਪਣੇ ਹਸਪਤਾਲ ਦਾ ਤੁਹਾਨੂੰ ਦੱਸ ਰਿਹਾ। ਰੋਬੋਟਿਕ ਸਰਜਰੀ ਤੋਂ ਬਾਅਦ ਜਿੱਦਾਂ ਅੱਜ ਓਪਰੇਸ਼ਨ ਕੀਤਾ ਸਵੇਰੇ, ਅਤੇ ਸ਼ਾਮ ਨੂੰ ਮਰੀਜ਼ ਜਿਹੜਾ ਉਹ ਖੜ੍ਹਾ ਹੋ ਕੇ ਤੁਰ ਫਿਰ ਸਕਦਾ, ਔਰ 3rd day 'ਤੇ ਉਹਨਾਂ ਨੂੰ ਅਸੀਂ ਘਰ ਭੇਜ ਦੇਈਦਾ। ਸੋ ਬਹੁਤ ਰੈਪਿਡ ਟਰਨਓਵਰ ਹੋ ਗਈ। ਅਮੈਰੀਕਾ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਿੱਥੇ ਪੈਰਾਮੈਡੀਕਲ ਸਿਸਟਮ ਸਟਰੋਂਗ ਹੈ, ਉੱਥੇ ਡੇ ਕੇਅਰ ਸੈਂਟਰ ਬਣ ਗਏ। ਸਵੇਰੇ ਸਰਜਰੀ ਕਰਦੇ ਅਤੇ ਸ਼ਾਮ ਨੂੰ ਘਰ ਭੇਜ ਦਿੰਦੇ, ਬਾਕੀ ਉਹਨਾਂ ਦੀ ਕੇਅਰ ਜਿਹੜੀ ਹੈ ਨਾ, ਉਹਨਾਂ ਦੀਆਂ ਪੈਰਾਮੈਡੀਕਲ ਟੀਮਸ ਵਿਦਇਨ 30-40 ਕਿਲੋਮੀਟਰਸ ਉਹ ਘਰ 'ਚ ਜਾ ਕੇ ਉਹਨਾਂ ਦਾ ਬਾਕੀ ਇਲਾਜ ਕਰਦੇ ਰਹਿੰਦੇ ਆ। ਇੰਡੀਆ ਦੀ ਪ੍ਰੋਬਲਮ ਅਜੇ ਇਹ ਹੈ ਕਿ ਪੈਰਾਮੈਡੀਕਲ ਸਿਸਟਮ ਅਜੇ ਉਨਾ ਅਸਟੈਬਲਿਸ਼ ਨਹੀਂ ਹੈਗਾ। ਦੂਸਰਾ, ਇੱਥੇ ਮਰੀਜ਼ ਬਹੁਤ ਦੂਰੋਂ ਦੂਰੋਂ ਆਉਂਦੇ ਆ, ਸੋ ਉਹਨਾਂ ਨੂੰ ਅਸੀਂ ਸੇਮ ਡੇ 'ਤੇ ਅਜੇ ਘਰ ਨਹੀਂ ਭੇਜ ਸਕਦੇ, ਅਸੀਂ ਉਹਨਾਂ ਨੂੰ 3rd day 'ਤੇ ਘਰ ਭੇਜ ਰਹੇ। ਸੋ ਜ਼ਿਆਦਾ ਲੰਬਾ ਸਮਾਂ ਨਹੀਂ ਹਸਪਤਾਲਾਂ 'ਚ ਰਹਿਣਾ ਪੈਂਦਾ। ਸਭ ਤੋਂ ਇੰਪੋਰਟੈਂਟ ਜਿਹੜਾ ਮੈਸੇਜ ਹੈ ਨਾ, ਉਹ ਫਿਰ ਇਹੀ ਹੈ ਕਿ ਆਪਣੀ ਸਿਹਤ ਮੇਨਟੇਨ ਰੱਖੋ। ਜੇ ਸਿਹਤ ਨਹੀਂ ਹੈ ਤਾਂ ਫਿਰ ਕੁਛ ਵੀ ਨਹੀਂ ਹੈ। ਔਰ ਜੇ ਤੁਹਾਡੇ ਗੋਡਿਆਂ 'ਚ ਆਰਥਰਾਈਟਿਸ ਹੈ,
ਤੇ ਇਹ ਨਾ ਸਮਝਿਓ ਕਿ ਉਹ ਇਕੱਲਾ ਤੁਹਾਡੇ ਸਿਰਫ ਗੋਡਿਆਂ ਨੂੰ ਅਫੈਕਟ ਕਰਨਾ, ਉਹਨੇ ਤੁਹਾਡੀ ਸਾਰੀ ਬੋਡੀ ਨੂੰ ਅਫੈਕਟ ਕਰਨਾ, ਤੁਹਾਡੇ ਹਾਰਟ ਅਟੈਕ ਦੇ ਚਾਂਸਿਸ ਔਰ ਤੁਹਾਡੀ ਡੈਥ ਦੇ ਚਾਂਸਿਸ ਵਧੀ ਜਾਣੇ ਨੇ ਜਦੋਂ ਤੁਸੀਂ ਇਲਾਜ ਪ੍ਰੋਪਰ ਨਹੀਂ ਕਰਵਾਉਂਦੇ। ਸੋ ਆਪਣੀ ਜੇ ਲਾਈਫ ਦੀ ਕੁਆਲਿਟੀ ਤੁਸੀਂ ਭੋਗਣੀ ਹੈ, ਕਿਉਂਕਿ ਲਾਈਫ ਇੱਕੋ ਹੀ ਮਿਲਣੀ, ਸੋ ਉਹਨੂੰ ਪ੍ਰੋਪਰ ਚੰਗੀ ਤਰ੍ਹਾਂ ਜੀਓ, ਪ੍ਰੋਪਰ ਇਲਾਜ ਕਰੋ। ਆਪਣੀ ਸਭ ਤੋਂ ਇੰਪੋਰਟੈਂਟ ਗੱਲ, ਜੇ ਚੰਗਾ ਇਲਾਜ ਕਰਾਉਣਾ ਤਾਂ ਆਪਣੀ ਹੈਲਥ ਇੰਸ਼ੋਰੈਂਸ ਕਰਾ ਕੇ ਰੱਖੋ। ਹਿੰਦੁਸਤਾਨ 'ਚ ਹੈਲਥ ਇੰਸ਼ੋਰੈਂਸ ਵੀ ਕੋਈ ਖਾਸ ਮਹਿੰਗੀ ਨਹੀਂ ਹੈ। ਜੇ ਸਾਰੇ ਸਾਲ ਦਾ ਖਰਚਾ ਕੈਲਕੂਲੇਟ ਕਰੀਏ ਨਾ, ਤਾਂ ਰਫਲੀ ਇੱਕ ਕੱਪ ਚਾਹ ਦੇ ਬਰਾਬਰ ਪੈਂਦਾ। ਮਤਲਬ ਦਿਹਾੜੀ ਦਾ ਤੁਸੀਂ ਕਹਿ ਲਓ ਕਿ 5-7 ਰੁਪਈਏ ਦਾ ਹੀ ਖਰਚਾ, ਕੋਈ ਲੰਬਾ ਚੌੜਾ ਖਰਚਾ ਨਹੀਂ ਹੈਗਾ। ਸੋ ਟੇਕ ਕੇਅਰ ਆਫ ਯੋਰ ਹੈਲਥ ਐਂਡ ਗੈਟ ਅ ਗੁੱਡ ਹੈਲਥ ਇੰਸ਼ੋਰੈਂਸ, ਤਾਂ ਕਿ ਤੁਹਾਡੀ ਫੈਮਿਲੀ 'ਤੇ ਵੀ ਬੋਝ ਨਾ ਪਵੇ ਤੁਹਾਡੇ ਇਲਾਜ ਦਾ।